ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਲਕਮ ਟੂ ਮਾਸਟਰ ਕਲਾਸਿਸ। ਮੇਰਾ ਨਾਮ ਅਰਸ਼ਦੀਪ। ਸ਼ੁਰੂ ਕਰਦੇ ਹਾਂ ਅੱਜ ਦੇ ਕਰੰਟ ਅਫੇਅਰਸ ਦੇ ਨਾਲ। ਸਭ ਤੋਂ ਪਹਿਲੀ ਨਿਊਜ਼ ਆ ਗਿਆ ਦੀ ਵਿਕਰਮ ਸਾਰਾਭਾਈ ਜਰਨਲਿਜ਼ਮ ਅਵਾਰਡ ਇਨ ਸਪੇਸ ਸਾਇੰਸ ਟੈਕਨੋਲੋਜੀ ਐਂਡ ਰਿਸਰਚ। ਨਿਊਜ਼ ਕੀ ਹੈ? ਵਿਕਰਮ ਸਾਰਾਭਾਈ, ਜਿਨ੍ਹਾਂ ਨੂੰ ਆਪਾਂ ਫਾਦਰ ਆਫ ਇੰਡੀਅਨ ਸਪੇਸ ਪ੍ਰੋਗਰਾਮ ਦੇ ਨਾਮ ਨਾਲ ਜਾਣਦੇ ਆ, ਉਹਨਾਂ ਨੇ ਜਿੰਨੀ ਆਪਣੀ ਕੰਟਰੀਬਿਊਸ਼ਨ ਦਿੱਤੀ ਆਪਣੀ ਲਾਈਫ ਟਾਈਮ ਦੇ ਵਿੱਚ, ਉਹਨੂੰ ਦੇਖਦੇ ਹੋਏ ਇਸਰੋ ਨੇ ਇਹਨਾਂ ਦੇ ਨਾਮ ਦੇ ਉੱਪਰ ਇੱਕ ਨਵਾਂ ਅਵਾਰਡ ਅਨਾਉਂਸ ਕੀਤਾ। ਇਹ ਅਵਾਰਡ ਅਗਲੇ ਸਾਲ ਦਿੱਤਾ ਜਾਊਗਾ। ਇਹਦਾ ਨਾਮ ਹੈਗਾ ਵਿਕਰਮ ਸਾਰਾਭਾਈ ਜਰਨਲਿਜ਼ਮ ਅਵਾਰਡ ਇਨ ਸਪੇਸ ਸਾਇੰਸ ਟੈਕਨੋਲੋਜੀ ਐਂਡ ਰਿਸਰਚ। ਇਹ ਅਵਾਰਡ ਹੈਗਾ ਕਿ ਪਹਿਲਾਂ ਆਪਾਂ ਇਹਦੇ ਬਾਰੇ ਪੜ੍ਹਦੇ ਹਾਂ। ਦੇਖੋ, ਇਹ ਅਵਾਰਡ ਉਹਨਾਂ ਪੱਤਰਕਾਰਾਂ ਨੂੰ, ਉਹਨਾਂ ਜਰਨਲਿਸਟਾਂ ਨੂੰ ਦਿੱਤਾ ਜਾਊਗਾ ਜਿਨ੍ਹਾਂ ਨੇ ਆਪਦਾ ਸਪੇਸ ਸਾਇੰਸ, ਸਪੇਸ ਟੈਕਨੋਲੋਜੀ, ਰਿਸਰਚ ਐਪਲੀਕੇਸ਼ਨ ਇਹਨਾਂ ਫੀਲਡ ਦੇ ਵਿੱਚ ਆਪਦੀ ਕੰਟਰੀਬਿਊਸ਼ਨ ਨੂੰ ਬਖੂਬੀ ਨਿਭਾਇਆ ਹੋਵੇ। ਉਹਨਾਂ ਪੱਤਰਕਾਰਾਂ ਨੂੰ ਇਹ ਅਵਾਰਡ ਦਿੱਤਾ ਜਾਊਗਾ। ਐਲੀਜੀਬਿਲਟੀ ਕੀ ਹੈ ਇਸ ਅਵਾਰਡ ਦੇ ਲਈ? ਤਾਂ ਇਹ ਸਾਰੇ ਜਿਹੜੇ ਆਪਣੇ ਇੰਡੀਆ ਦੇ, ਆਪਣੇ ਸਾਰੇ ਭਾਰਤ ਦੇ ਨਾਗਰਿਕ ਹੋਗੇ, ਉਹਨਾਂ ਨੂੰ ਦਿੱਤਾ ਜਾ ਸਕਦਾ ਜਿਨ੍ਹਾਂ ਨੂੰ ਜਰਨਲਿਜ਼ਮ ਦੇ ਫੀਲਡ ਦੇ ਵਿੱਚ ਵਧੀਆ ਐਕਸਪੀਰੀਅੰਸ ਹੋਵੇ ਤੇ ਉਹਨਾਂ ਨੇ ਆਪਣੀ ਕੰਟਰੀਬਿਊਸ਼ਨ ਸਪੇਸ ਸਾਇੰਸ ਟੈਕਨੋਲੋਜੀ ਇਹਨਾਂ ਫੀਲਡ ਦੇ ਵਿੱਚ ਨਿਭਾਈ ਹੋਵੇ। ਇਸ ਅਵਾਰਡ ਦੇ ਪਹਿਲੇ ਨੇਮਸ, ਠੀਕ ਹੈ, ਪਹਿਲੀ ਵਾਰ ਇਹ ਅਵਾਰਡ ਦਿੱਤਾ ਜਾਊਗਾ ਅਗਲੇ ਸਾਲ, ਯਾਨੀ ਕਿ 1 ਅਗਸਤ 2020 ਨੂੰ ਇਹਦੇ ਨਾਮ ਅਨਾਉਂਸ ਕੀਤੇ ਜਾਣਗੇ ਇਸ ਅਵਾਰਡ ਦੇ। ਸੋ ਕਾਫੀ ਇੰਪੋਰਟੈਂਟ ਅਵਾਰਡ ਹੈ ਕਿਉਂਕਿ ਨਵਾਂ ਅਵਾਰਡ ਇਹ ਐਸਟੈਬਲਿਸ਼ ਕੀਤਾ ਗਿਆ। ਹੁਣ ਆਪਾਂ ਵਿਕਰਮ ਸਾਰਾਭਾਈ ਬਾਰੇ ਪੜ੍ਹ ਲਈਏ ਤੇ ਇਹਨਾਂ ਨੇ ਆਪਣੀ ਲਾਈਫ ਟਾਈਮ ਦੇ ਵਿੱਚ ਕਿਹੜੇ-ਕਿਹੜੇ ਕੰਟਰੀਬਿਊਸ਼ਨ ਨਿਭਾਏ ਨੇ। ਸੋ ਆਪਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਵਿਕਰਮ ਸਾਰਾਭਾਈ ਦਾ ਜਨਮ 1919 ਨੂੰ ਹੋਇਆ। ਇਹਨਾਂ ਨੂੰ ਫਾਦਰ ਆਫ ਇੰਡੀਅਨ ਸਪੇਸ ਪ੍ਰੋਗਰਾਮ ਦੇ ਨਾਮ ਨਾਲ ਵੀ ਜਾਣਦੇ ਨੇ ਕਿਉਂਕਿ ਇਹਨਾਂ ਨੇ ਆਪਣੇ ਇੰਡੀਆ ਦੇ ਇਸਰੋ ਦੇ ਵਿੱਚ ਕਾਫੀ ਕੰਟਰੀਬਿਊਸ਼ਨ ਦਿੱਤੀਆਂ ਨੇ। ਦੇਖੋ, 1962 ਦੇ ਵਿੱਚ ਇੱਕ ਕਮੇਟੀ ਬਿਠਾਈ ਗਈ ਸੀ। ਉਹਦਾ ਨਾਮ ਸੀਗਾ ਇੰਡੀਅਨ ਨੈਸ਼ਨਲ ਕਮੇਟੀ ਫॉर ਸਪੇਸ ਰਿਸਰਚ। ਇਹਨੂੰ ਇੰਕੋਸਪਾਰ ਦੇ ਨਾਮ ਨਾਲ ਜਾਣਦੇ ਸੀ ਤੇ ਇਹ ਕਮੇਟੀ ਵਿਕਰਮ ਸਾਰਾਭਾਈ ਦੀ ਰਿਕਮੈਂਡੇਸ਼ਨ ਦੇ ਨਾਲ ਬਣਾਈ ਗਈ ਸੀ 1962 ਦੇ ਵਿੱਚ ਤੇ ਵਿਕਰਮ ਸਾਰਾਭਾਈ ਹੀ ਇਸ ਕਮੇਟੀ ਦੇ ਚੇਅਰਮੈਨ ਸੀ। ਇੰਟਰਸਟਿੰਗ ਗੱਲ ਇਹ ਹੈ, ਜਿਹੜੀ ਇਹ ਕਮੇਟੀ ਸੀਗੀ ਇੰਕੋਸਪਾਰ, ਇਹਨੂੰ ਬਾਅਦ ਦੇ ਵਿੱਚ 1969 ਦੇ ਵਿੱਚ ਇਹਦਾ ਨਾਮ ਬਦਲ ਕੇ ਇਹਨੂੰ ਇਸਰੋ ਕਹਿਣ ਲੱਗੇ। ਠੀਕ ਹੈ, ਸੋ ਇਸਰੋ ਦਾ ਪੁਰਾਣਾ ਨਾਮ ਇੰਕੋਸਪਾਰ ਹੁੰਦਾ ਸੀ। ਕਈ ਬੱਚਿਆਂ ਨੂੰ ਇਹ ਗੱਲ ਪਤਾ ਨਹੀਂ ਹੁੰਦੀ। ਸੋ 1969 ਨੂੰ ਇੰਕੋਸਪਾਰ ਨੂੰ ਬਦਲ ਕੇ ਇਹਦਾ ਨਾਮ ਰੱਖ ਦਿੱਤਾ ਗਿਆ ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ। ਠੀਕ ਹੈ, ਇਹਦੇ ਪਿੱਛੇ ਵਿਕਰਮ ਸਾਰਾਭਾਈ ਦਾ ਹੱਥ ਸੀਗਾ, ਉਹਨਾਂ ਦਾ ਯੋਗਦਾਨ ਸੀਗਾ। ਉਸ ਤੋਂ ਇਲਾਵਾ ਇਸਰੋ ਦੀਆਂ ਅੱਜ ਦੇ ਸਮੇਂ ਦੇਖੋ ਪੂਰੇ ਇੰਡੀਆ ਦੇ ਵਿੱਚ ਕਈ ਲੈਬੋਰਟਰੀਜ਼ ਨੇ। ਆਪਣੇ ਪੰਜਾਬ ਦੇ ਵਿੱਚ ਵੀ ਇੱਕ ਲੈਬੋਰਟਰੀ ਹੈਗੀ ਸੈਮੀਕੰਡਕਟਰ ਲੈਬੋਰਟਰੀ, ਉਹ ਇਸਰੋ ਦੀ ਹੈ। ਠੀਕ ਹੈ, ਤੇ ਉਸ ਤੋਂ ਇਲਾਵਾ ਕਈ ਹੋਰ ਸਟੇਟਾਂ ਦੇ ਵਿੱਚ ਇਹਨਾਂ ਦੀ ਲੈਬੋਰਟਰੀਜ਼ ਨੇ। ਜਿਵੇਂ ਕਿ ਇਹਨਾਂ ਨੇ ਇੱਕ ਨਾ ਅਹਿਮਦਾਬਾਦ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਲੈਬੋਰਟਰੀ ਹੈ ਇਸਰੋ ਦੀ, ਉਹਦਾ ਨਾਮ ਹੈਗਾ ਫਿਜ਼ੀਕਲ ਰਿਸਰਚ ਲੈਬੋਰਟਰੀ। ਇਹ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਹੈ। ਇਹਨੂੰ 1947 ਦੇ ਵਿੱਚ ਵਿਕਰਮ ਸਾਰਾਭਾਈ ਨੇ ਫਾਊਂਡੇਸ਼ਨ ਇਹਦੀ ਲੇਡ ਕੀਤੀ ਸੀ। ਉਸ ਤੋਂ ਇਲਾਵਾ ਇੰਡੀਆ ਦਾ ਪਹਿਲਾ ਰਾਕਟ ਲਾਂਚ ਸਾਈਟ ਜਿਹੜੀ ਕਿ ਕੇਰਲਾ ਦੇ ਥੁੰਬਾ ਵਿੱਚ ਹੈ, ਉਹ ਵੀ ਵਿਕਰਮ ਸਾਰਾਭਾਈ ਨੇ ਸੈਟਅਪ ਕੀਤੀ ਸੀ। ਇਹ ਪੇਪਰ 'ਚ ਪੁੱਛਿਆ ਜਾਂਦਾ ਹੈ। ਉਸ ਤੋਂ ਇਲਾਵਾ ਆਪਣੇ ਇੰਡੀਆ ਦੇ ਵਿੱਚ ਕੇਬਲ ਟੈਲੀਵਿਜ਼ਨ ਦੀ ਸ਼ੁਰੂਆਤ ਕਿਹਨੇ ਕੀਤੀ ਸੀ? ਉਹ ਵੀ ਵਿਕਰਮ ਸਾਰਾਭਾਈ ਨੇ ਕੀਤੀ ਸੀ। ਨਾਸਾ ਦੀ ਹੈਲਪ ਦੇ ਨਾਲ ਆਪਣੇ ਇੰਡੀਆ ਦੇ ਵਿੱਚ ਕੇਬਲ ਟੈਲੀਵਿਜ਼ਨ ਆ ਸਕਿਆ ਸੀਗਾ। ਉਸ ਤੋਂ ਇਲਾਵਾ ਇੰਡੀਆ ਦਾ ਪਹਿਲਾ ਸੈਟੇਲਾਈਟ ਜਿਹਦਾ ਨਾਮ ਸੀਗਾ ਆਰਿਆਭੱਟਾ, ਉਹਦੇ ਪਿੱਛੇ ਜੇ ਕੋਈ ਇਨਸਾਨ ਮਾਸਟਰਮਾਈਂਡ ਸੀਗਾ ਤਾਂ ਉਹ ਵਿਕਰਮ ਸਾਰਾਭਾਈ ਸੀ। 1966 ਦੇ ਵਿੱਚ ਇਹਨਾਂ ਨੂੰ ਇਹਨਾਂ ਦੇ ਕੰਟਰੀਬਿਊਸ਼ਨ ਨੂੰ ਦੇਖਦੇ ਹੋਏ ਪਦਮ ਭੂਸ਼ਣ ਅਵਾਰਡ ਦਿੱਤਾ ਗਿਆ ਤੇ ਉਸ ਤੋਂ ਬਾਅਦ 1972 ਦੇ ਵਿੱਚ ਇਹਨਾਂ ਨੂੰ ਪਦਮ ਵਿਭੂਸ਼ਣ ਦੇ ਨਾਲ ਸਨਮਾਨਿਤ ਕੀਤਾ ਗਿਆ ਪੋਸਥਿਊਮਸਲੀ ਤੋਂ ਭਾਵ ਮਰਨ ਉਪਰੰਤ ਇਹਨਾਂ ਨੂੰ ਪਦਮ ਵਿਭੂਸ਼ਣ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਸੋ ਇਹ ਸੀਗਾ ਸਾਰਾ ਇਸ ਅਵਾਰਡ ਬਾਰੇ। ਕਾਫੀ ਇੰਪੋਰਟੈਂਟ ਅਵਾਰਡ ਆਪਣੇ ਲਈ ਪੜ੍ਹਨਾ ਕਿਉਂਕਿ ਇਹ ਨਵਾਂ ਸਟੈਬਲਿਸ਼ ਕੀਤਾ ਗਿਆ। ਅਗਲੀ ਇੰਪੋਰਟੈਂਟ ਨਿਊਜ਼ ਆ ਗਈ UN ਪੈਲਸਟੀਨ ਰਿਫਿਊਜੀ ਏਜੰਸੀ। ਨਿਊਜ਼ ਕੀ ਹੈ? ਇੰਡੀਆ ਨੇ ਇੱਕ ਆਪਣੀ ਕੰਟਰੀਬਿਊਸ਼ਨ ਦਿੱਤੀ ਹੈ ਇਸ ਆਰਗੇਨਾਈਜੇਸ਼ਨ, ਇਸ ਏਜੰਸੀ ਦੇ ਵਿੱਚ $5 ਮਿਲੀਅਨ ਦੀ। ਠੀਕ ਹੈ, ਇਸ ਪੈਲਸਟੀਨ ਰਿਫਿਊਜੀ ਏਜੰਸੀ ਦੇ ਵਿੱਚ ਇਸ ਕੰਟਰੀਬਿਊਸ਼ਨ ਦੇ ਵਿੱਚ ਇੰਡੀਆ ਦਾ ਮਤਲਬ ਜਿਹੜਾ ਪੈਸਾ ਇਹ ਕਾਹਦੇ ਲਈ ਵਰਤਿਆ ਜਾਊਗਾ? ਇਹ ਏਜੰਸੀ ਇਹ ਪੈਸਾ ਇਹਨਾਂ ਨੂੰ, ਜਿਹੜੇ ਇਹ ਰਿਫਿਊਜੀ ਨੇਗੇ, ਪੈਲਸਟੀਨ ਦੇ ਰਿਫਿਊਜੀ ਨੇ, ਇਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰੂਗੀ, ਹੈਲਥ ਕੇਅਰ ਸਰਵਿਸਿਜ਼ ਦਊਗੀ। ਉਸ ਤੋਂ ਇਲਾਵਾ ਆਪਦੇ ਜਿਹੜੇ ਇਹਨਾਂ ਨੇ ਕੋਰ ਪ੍ਰੋਗਰਾਮਸ ਚਲਾਏ ਹੋਏ ਨੇ ਉਹਨਾਂ ਦੇ ਵਿੱਚ ਇਹ ਪੈਸਾ ਇਹ ਏਜੰਸੀ ਯੂਜ਼ ਕਰੂਗੀ। ਆਪਾਂ ਇਸ ਏਜੰਸੀ ਬਾਰੇ ਪੜ੍ਹ ਲਈਏ। ਨਿਊਜ਼ ਦੇ ਵਿੱਚ ਬਹੁਤ ਇੰਪੋਰਟੈਂਟ ਹੈ ਕਿਉਂਕਿ UN ਦੀ ਏਜੰਸੀ ਹੈ। ਤਾਂ ਇਹਦੀ ਨਾਮ ਹੈਗਾ, ਪਹਿਲੀ ਗੱਲ, UN ਰਿਲੀਫ ਐਂਡ ਵਰਕ ਏਜੰਸੀ ਫॉर ਪੈਲਸਟੀਨ ਰਿਫਿਊਜੀ। ਇਹ ਇੱਕ ਹਿਊਮਨ ਰਿਲੀਫ ਤੇ ਹਿਊਮਨ ਡਿਵੈਲਪਮੈਂਟ ਏਜੰਸੀ ਹੈ। ਠੀਕ ਹੈ, ਲੋਕ ਭਲਾਈ ਦਾ ਕੰਮ ਕਰਦੀ ਹੈ ਤੇ ਜਿਹੜੇ ਰਿਫਿਊਜੀ ਨੇ ਉਹਨਾਂ ਦੇ ਲਈ ਇਹ ਕੰਮ ਕਰਦੀ ਹੈ। ਇਹਨੂੰ 8 ਦਸੰਬਰ 1949 ਨੂੰ ਐਸਟੈਬਲਿਸ਼ ਕੀਤਾ ਗਿਆ ਸੀ। ਹੈੱਡਕੁਆਟਰ ਇਹਦਾ ਹੈਗਾ ਅਮਾਨ ਜਾਰਡਨ ਕੰਟਰੀ ਹੈਗੀ, ਇੱਕ ਇਜ਼ਰਾਈਲ ਦੇ ਨਾਲ ਉਹਦੀ ਇਹ ਕੈਪੀਟਲ ਹੈਗੀ ਅਮਾਨ, ਉੱਥੇ ਇਹਦਾ ਹੈੱਡਕੁਆਟਰ ਹੈ। ਇਹ ਏਜੰਸੀ ਐਸਟੈਬਲਿਸ਼ ਕਿਉਂ ਕੀਤੀ ਗਈ ਸੀ? ਕਿਉਂਕਿ ਦੇਖੋ 1948 ਦੇ ਦੌਰ ਦੇ ਵਿੱਚ ਅਰਬ ਕੰਟਰੀਜ਼ ਦੀ ਇਜ਼ਰਾਈਲ ਦੇ ਨਾਲ ਜੰਗ ਲੱਗੀ ਸੀ ਤੇ ਉਦੋਂ ਜਿਹੜੇ ਇੱਥੋਂ ਦੇ ਜਿਹੜੇ ਰਿਫਿਊਜੀ ਭਟਕੇ ਸੀਗੇ, ਠੀਕ ਹੈ, ਰਿਫਿਊਜੀਜ਼ ਨੂੰ ਸ਼ਹਿ ਦੇਣ ਦੇ ਲਈ, ਸ਼ਰਨ ਦੇਣ ਦੇ ਲਈ, ਉਹਨਾਂ ਨੂੰ ਰਿਲੀਫ ਪ੍ਰੋਵਾਈਡ ਕਰਨ ਦੇ ਲਈ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ ਨੇ, ਜਿਹਨੂੰ ਆਪਾਂ UNGA ਕਹਿੰਦੇ ਨੇ, ਉਹਨਾਂ ਨੇ ਇਸ ਏਜੰਸੀ ਨੂੰ ਐਸਟੈਬਲਿਸ਼ ਕੀਤਾ ਸੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ UN ਦੀ ਤਾਂ ਇੱਕ ਪਹਿਲਾਂ ਤੋਂ ਏਜੰਸੀ ਹੈਗੀ ਹੈ, ਉਹਦਾ ਨਾਮ ਹੈਗਾ UNHCR, ਯਾਨੀ ਕਿ ਯੂਨਾਈਟਿਡ ਨੇਸ਼ਨਸ ਹਾਈ ਕਮਿਸ਼ਨ ਫॉर ਰਿਫਿਊਜੀਜ਼। ਇਹਦੇ ਤੇ ਉਹਦੇ 'ਚ ਫਰਕ ਕੀ ਹੈ?
ਦੇਖੋ ਇਹ ਇੱਕੋ ਇੱਕ ਏਜੰਸੀ ਹੈਗੀ ਜਿਹੜੇ ਕਿਸੇ ਸਪੈਸੀਫਿਕ ਰੀਜਨ ਦੇ ਰਿਫਿਊਜੀਜ਼ ਦੇ ਲਈ ਹੀ ਕੰਮ ਕਰਦੀ ਹੈ। ਮਤਲਬ ਇਹ ਸਿਰਫ ਜਿਹੜੇ ਪੈਲੇਸਟੀਨ ਦੇ ਰਿਫਿਊਜੀਜ਼ ਨੇ ਉਹਨਾਂ ਦੇ ਲਈ ਹੀ ਇਹ ਏਜੰਸੀ ਬਣਾਈ ਗਈ ਹੈ, ਜਿਹੜੀ ਇਹ ਪੈਲੇਸਟੀਨ ਰਿਫਿਊਜ ਏਜੰਸੀ ਹੈ। ਤੇ ਜਿਹੜੇ UNHCR ਹੈ ਯਾਨੀ ਕਿ ਯੂਨਾਈਟਿਡ ਨੇਸ਼ਨਸ ਹਾਈ ਕਮਿਸ਼ਨ ਫॉर ਰਿਫਿਊਜੀਜ਼, ਉਹ ਸਾਰੀ ਦੁਨੀਆ ਦੇ ਵਿੱਚ ਜਿੰਨੇ ਵੀ ਰਿਫਿਊਜੀਜ਼ ਨੇ, ਜਿਵੇਂ ਆਪਣੇ ਮਿਆਂਮਾਰ ਦੇ ਵਿੱਚ ਰੋਹਿੰਗਿਆ ਰਿਫਿਊਜੀਜ਼ ਹੋ ਗਏ, ਉਹਨਾਂ ਸਾਰਿਆਂ ਨੂੰ ਰਿਲੀਫ ਪ੍ਰੋਵਾਈਡ ਕਰਨ ਦੇ ਲਈ ਉਹ ਏਜੰਸੀ ਬਣਾਈ ਗਈ ਹੈ। ਇਹ ਫਰਕ ਹੈ ਇਹਨਾਂ ਦੋਵੇਂ ਏਜੰਸੀ ਦੇ ਵਿੱਚ। ਫੰਡਿੰਗ ਦੀ ਆਪਾਂ ਗੱਲ ਕਰਦੇ ਹਾਂ ਤਾਂ ਇਹ ਜਿਹੜੀ ਏਜੰਸੀ ਹੈਗੀ ਇਹ ਐਂਟਾਇਰਲੀ ਵੋਲੰਟਰੀ ਕੰਟਰੀਬਿਊਸ਼ਨ ਤੇ ਡਿਪੈਂਡ ਕਰਦੀ ਹੈ। ਮਤਲਬ ਜਿੰਨੇ ਵੀ ਯੂਨਾਈਟਿਡ ਨੇਸ਼ਨ ਦੇ ਮੈਂਬਰ ਸਟੇਟ ਨੇ, 193 ਮੈਂਬਰਸ ਨੇ, ਉਹਨਾਂ ਨੇ ਜਿੰਨਾ ਕੁ ਸਾਦਾ ਹੈ ਉਹ ਆਪਦੀ ਕੰਟਰੀਬਿਊਸ਼ਨ ਇਸ ਏਜੰਸੀ ਦੇ ਵਿੱਚ ਨਿਭਾਉਂਦੇ ਨੇ। ਜਿਵੇਂ ਆਪਣੇ ਇੰਡੀਆ ਨੇ ਹੁਣ $5 ਮਿਲੀਅਨ ਦੀ ਕੰਟਰੀਬਿਊਸ਼ਨ ਦਿੱਤੀ ਹੈ। ਉਸ ਤੋਂ ਇਲਾਵਾ ਯੂਨਾਈਟਿਡ ਨੇਸ਼ਨ ਦਾ ਜਿਹੜਾ ਰੈਗੂਲਰ ਬਜਟ ਹੁੰਦਾ ਉਹਦੇ ਵਿੱਚ ਵੀ ਕੁਝ ਕੁ % ਸ਼ੇਅਰ ਇਸ ਏਜੰਸੀ ਨੂੰ ਦਿੱਤਾ ਜਾਂਦਾ ਤਾਂ ਕਿ ਇਹ ਆਪਦੇ ਜਿਹੜੇ ਖਰਚੇ ਨੇ ਉਹ ਚਲਾ ਸਕੇ। ਉਸ ਤੋਂ ਇਲਾਵਾ ਇਹ ਜਿਹੜੀ ਏਜੰਸੀ ਹੈ ਇਹ ਆਪਦੀ ਏਡ ਪ੍ਰੋਵਾਈਡ ਕਿਹੜੇ ਏਰੀਆਜ਼ ਦੇ ਵਿੱਚ ਕਰਦੀ ਹੈ ਤਾਂ ਜਿੱਥੇ ਵੀ ਪੈਲੇਸਟੀਨ ਰਿਫਿਊਜੀਜ਼ ਅੱਜ ਦੇ ਸਮੇਂ 5 ਏਰੀਆਜ਼ ਦੇ ਵਿੱਚ ਵਸਦੇ ਨੇ। ਇੱਕ ਹੈਗਾ ਜਾਰਡਨ ਕੰਟਰੀ, ਲੈਬਨਾਨ ਕੰਟਰੀ, ਸੀਰੀਆ, ਗਾਜ਼ਾ ਸਟ੍ਰਿਪ, ਠੀਕ ਹੈ, ਇਹ ਇਜ਼ਰਾਈਲ ਦੇ ਵਿੱਚ ਏਰੀਆ ਤੁਹਾਨੂੰ ਮੈਂ ਦਿਖਾਇਆ ਵੀ ਹੋਇਆ ਮੈਪ ਦੇ ਵਿੱਚ। ਉਸ ਤੋਂ ਇਲਾਵਾ ਵੈਸਟ ਬੈਂਕ, ਇਹ ਸਾਰੇ ਇਜ਼ਰਾਈਲ ਦੇ ਨਾਲ ਲਾਗੇ ਤੇ ਅੱਗੇ ਏਰੀਆ ਨੇ, ਇੰਕਲੂਡਿੰਗ ਈਸਟ ਜੈਰੂਸਲਮ, ਠੀਕ ਹੈ। ਸੋ ਇਹਨਾਂ ਏਰੀਆਜ਼ ਦੇ ਵਿੱਚ ਇਹ ਆਪਦੀ ਏਡ ਪ੍ਰੋਵਾਈਡ ਕਰਦਾ ਹੈ ਤੇ ਇਹਨਾਂ ਏਰੀਆ ਤੋਂ ਬਾਅਦ ਜੇ ਕੋਈ ਰਿਫਿਊਜੀ ਵਸਦਾ ਹੈ ਪੈਲੇਸਟੀਨ ਦਾ ਤਾਂ ਉਹਨਾਂ ਨੂੰ ਏਡ ਪ੍ਰੋਵਾਈਡ ਕਰਦੀ ਹੈ ਯੂਨਾਈਟਿਡ ਨੇਸ਼ਨਸ ਹਾਈ ਕਮਿਸ਼ਨ ਫॉर ਰਿਫਿਊਜੀਜ਼। ਇਹ ਗੱਲ ਧਿਆਨ 'ਚ ਰੱਖਿਓ। ਫੰਕਸ਼ਨ ਦੀ ਆਪਾਂ ਗੱਲ ਕਰੀਏ ਤਾਂ ਇਹ ਏਜੰਸੀ ਦੇ ਕੀ ਫੰਕਸ਼ਨ ਨੇ। ਸਭ ਤੋਂ ਪਹਿਲਾਂ ਜਿਹੜੇ ਰਿਫਿਊਜੀਜ਼ ਹੋ ਗਏ ਉਹਨਾਂ ਨੂੰ ਹੈਲਥ ਪ੍ਰੋਵਾਈਡ ਕਰਨੀ, ਹੈਲਥ ਕੇਅਰ ਸਰਵਿਸਿਜ਼ ਦੇਣੀਆਂ, ਐਜੂਕੇਸ਼ਨ ਪ੍ਰੋਵਾਈਡ ਕਰਨੀ, ਉਹਨਾਂ ਦੇ ਬੱਚਿਆਂ ਨੂੰ ਰਿਲੀਫ ਦੇਣੀ, ਉਹਨਾਂ ਨੂੰ ਸੋਸ਼ਲ ਸਰਵਿਸਿਜ਼ ਪ੍ਰੋਵਾਈਡ ਕਰਨੀ। ਉਸ ਤੋਂ ਇਲਾਵਾ ਐਮਰਜੈਂਸੀ ਹਿਊਮਨਟੇਰੀਅਨ ਅਸਿਸਟੈਂਸ ਹੋ ਗਈ, ਇਹ ਸਾਰਾ ਕੁਝ ਇਹਨਾਂ ਨੇ ਪ੍ਰੋਵਾਈਡ ਕਰਨਾ ਇਸ 5 ਏਰੀਆਜ਼ ਦੇ ਵਿੱਚ ਜਿਹੜੇ ਤੁਹਾਨੂੰ ਮੈਂ ਪਿੱਛੇ ਦੱਸ ਚੁੱਕਿਆ। ਉਸ ਤੋਂ ਇਲਾਵਾ ਅੱਜ ਦੇ ਸਮੇਂ ਕਰੰਟਲੀ ਅੱਜ ਦੇ ਸਮੇਂ ਜਿਹੜੀ ਇਹ ਏਜੰਸੀ ਆ ਇਹ 54 ਲੱਖ ਜਿਹੜੇ ਪੈਲੇਸਟੀਨੀਅਨ ਰਿਫਿਊਜੀ ਨੇਗੇ ਉਹਨਾਂ ਨੂੰ ਇਹ ਸ਼ਰਨ ਦੇ ਰਹੀ ਹੈ, ਜੋ ਕਿ ਦੁਨੀਆ ਦੇ 20% ਰਿਫਿਊਜੀ ਨੇ ਜਿੰਨੇ ਵੀ ਉਹਨਾਂ ਦਾ 20% ਬਣਦੇ ਨੇ। ਹੁਣ ਅਗਲੀ ਨਿਊਜ਼ ਆ ਗਈ ਆਪਣੀ, ਦੁਨੀਆ ਦੇ ਵਿੱਚ ਕਿੰਨੀਆਂ ਇੰਡੀਜੀਨੀਅਸ ਲੈਂਗੁਏਜ ਨੇ, ਕਿੰਨੇ ਨੰਬਰ ਆਫ ਲੈਂਗੁਏਜ ਨੇ। ਇਹ ਆਪਣੇ ਲਈ ਪੜ੍ਹਨਾ ਜ਼ਰੂਰੀ ਹੈ ਕਿਉਂਕਿ 2019 ਨੂੰ ਯੂਨਾਈਟਿਡ ਨੇਸ਼ਨਸ ਨੇ ਇੰਟਰਨੈਸ਼ਨਲ ਈਅਰ ਆਫ ਇੰਡੀਜੀਨੀਅਸ ਲੈਂਗੁਏजेस ਡਿਕਲੇਅਰ ਕੀਤਾ ਹੈ। ਇੰਡੀਜੀਨੀਅਸ ਲੈਂਗੁਏਜ ਸਮਝੋ ਕੀ ਹੁੰਦਾ ਹੈ। ਇੰਡੀਜੀਨੀਅਸ ਸ਼ਬਦ ਦਾ ਭਾਵ ਹੁੰਦਾ ਕਿਸੇ ਇੱਕ ਪਾਰਟਿਕੂਲਰ ਏਰੀਆ ਦੇ ਵਿੱਚ ਹੀ ਉਹ ਚੀਜ਼ ਮਿਲਦੀ ਹੋਵੇ, ਉਸ ਤੋਂ ਬਾਹਰ ਉਹ ਚੀਜ਼ ਪੂਰੀ ਦੁਨੀਆ ਦੇ ਵਿੱਚ ਕਿਤੇ ਨਾ ਮਿਲਦੀ ਹੋਵੇ, ਉਹਨੂੰ ਕਹਿੰਦੇ ਨੇ ਇੰਡੀਜੀਨੀਅਸ। ਤੇ ਇੰਡੀਜੀਨੀਅਸ ਲੈਂਗੁਏਜ ਦਾ ਮਤਲਬ ਇਹ ਹੁੰਦਾ ਵੀ ਜੇ ਕੋਈ ਲੈਂਗੁਏਜ ਆਪਾਂ ਫਰਜ਼ ਕਰੋ ਇੰਡੀਆ ਦੀ ਕੋਈ ਲੈਂਗੁਏਜ ਲਾ ਲਓ ਤਾਂ ਉਹ ਸਿਰਫ ਇੰਡੀਆ ਦੇ ਇੱਕ ਸਪੈਸੀਫਿਕ ਰੀਜਨ ਦੇ ਵਿੱਚ ਮਿਲਦੀ ਹੈ, ਉਸ ਤੋਂ ਬਾਹਰ ਉਹ ਪੂਰੀ ਦੁਨੀਆ ਦੇ ਵਿੱਚ ਕਿਤੇ ਨਹੀਂ ਮਿਲਦੀ, ਉਹਨੂੰ ਇੰਡੀਜੀਨੀਅਸ ਲੈਂਗੁਏਜ ਕਹਿੰਦੇ ਨੇ। ਤੇ ਇੰਡੀਜੀਨੀਅਸ ਲੈਂਗੁਏਜ ਦੇ ਆਧਾਰ ਤੇ ਦੁਨੀਆ ਦੇ ਸਭ ਤੋਂ ਜ਼ਿਆਦਾ ਜੇ ਇੰਡੀਜੀਨੀਅਸ ਲੈਂਗੁਏजेस ਕਿਸੇ ਕੰਟਰੀ ਦੇ ਵਿੱਚ ਹੈਗੀਆਂ ਨੇ ਤਾਂ ਉਹ ਹੈਗੇ ਜੀ ਪੈਪੂਆ ਨਿਊ ਗਿਨੀ। ਇਹਦੇ ਵਿੱਚ 840 ਇੰਡੀਜੀਨੀਅਸ ਲੈਂਗੁਏਜ ਨੇ। ਚਲੋ ਤੁਹਾਡੇ ਤੋਂ ਮੈਂ ਇੱਕ ਔਖਾ ਕੁਐਸਚਨ ਪੁੱਛਦਾ, ਠੀਕ ਹੈ, ਆਨਸਰ ਕਰਿਓ ਜ਼ਰੂਰ। 2018 ਦੇ ਵਿੱਚ ਜਿਹੜੀ ਇਹ ਪੈਪੂਆ ਨਿਊ ਗਿਨੀ ਕੰਟਰੀ ਹੈ ਤੁਹਾਨੂੰ ਮੈਂ ਮੈਪ ਦੇ ਵਿੱਚ ਕਈ ਵਾਰ ਦਿਖਾਈ ਹੋਈ ਹੈ, ਇਹਦੇ ਵਿੱਚ ਇੱਕ ਬਹੁਤ ਹੀ ਇੰਪੋਰਟੈਂਟ ਆਰਗੇਨਾਈਜੇਸ਼ਨ ਦਾ ਸਮਿਟ ਹੋਇਆ ਸੀਗਾ। ਉਹ ਤੁਸੀਂ ਆਰਗੇਨਾਈਜੇਸ਼ਨ ਦਾ ਨਾਮ ਦੱਸੋ ਵੀ ਕਿਹੜੀ ਆਰਗੇਨਾਈਜੇਸ਼ਨ ਦਾ ਇਸ ਕੰਟਰੀ ਦੇ ਵਿੱਚ ਇਹਦੀ ਕੈਪੀਟਲ ਹੈਗੀ ਜਿਹੜੀ ਪੋਰਟ ਮੋਰਸਬੇ, ਉਹਦੇ ਵਿੱਚ ਸਮਿਟ ਹੋਇਆ ਸੀਗਾ ਪੈਪੂਆ ਨਿਊ ਗਿਨੀ ਦੇ ਵਿੱਚ, ਉਹਦਾ ਨਾਮ ਲਿਖੋ। ਉਸ ਤੋਂ ਇਲਾਵਾ ਇੰਡੀਆ ਦਾ ਰੈਂਕ ਇਸ ਮਤਲਬ ਜਿਹਦੇ ਵਿੱਚ ਇੰਡੀਜੀਨੀਅਸ ਲੈਂਗੁਏਜ ਦੇ ਆਧਾਰ ਤੇ ਇੰਡੀਆ ਦਾ ਰੈਂਕ ਪੂਰੀ ਦੁਨੀਆ ਦੇ ਵਿੱਚ ਚੌਥਾ ਹੈ, 4th ਰੈਂਕ ਹੈ। 453 ਇੰਡੀਜੀਨੀਅਸ ਲੈਂਗੁਏਜ ਨੇ ਆਪਣੇ ਇੰਡੀਆ ਦੇ ਵਿੱਚ। ਉਸ ਤੋਂ ਇਲਾਵਾ ਐਥਨੋਲੌਗ ਜੋ ਕਿ ਡਿਕਸ਼ਨਰੀ ਹੁੰਦੀ ਹੈ ਲੈਂਗੁਏजेस ਦੀ, ਇਹਦੇ ਵਿੱਚ ਦੁਨੀਆ ਦੀਆਂ 7711 ਲਿਵਿੰਗ ਲੈਂਗੁਏजेस ਵਰਲਡ ਵਾਈਡ ਲਿਖੀਆਂ ਹੋਈਆਂ ਨੇ। ਦੇਖੋ ਲਿਵਿੰਗ ਲੈਂਗੁਏजेस ਤੋਂ ਭਾਵ ਕੀ ਹੈ, ਮਤਲਬ ਜਿਹੜੀਆਂ ਅੱਜ ਦੇ ਸਮੇਂ ਬੋਲੀਆਂ ਜਾਂਦੀਆਂ ਨੇ। ਉਸ ਤੋਂ ਇਲਾਵਾ ਚਾਈਨੀਜ਼, ਸਪੈਨਿਸ਼, ਇੰਗਲਿਸ਼, ਹਿੰਦੀ ਤੇ ਅਰੇਬਿਕ ਇਹ ਵਰਲਡ ਦੀਆਂ ਸਭ ਤੋਂ ਵਾਈਡਲੀ ਸਪੋਕਨ ਭਾਸ਼ਾਵਾਂ ਨੇ। ਜੇ ਆਪਾਂ ਫਸਟ ਲੈਂਗੁਏਜ ਦੀ ਗੱਲ ਕਰੀਏ, ਠੀਕ ਹੈ, ਵੀ ਪਹਿਲੇ ਨੰਬਰ ਤੇ ਸਭ ਤੋਂ ਪਹਿਲੀ ਭਾਸ਼ਾ ਦੁਨੀਆ ਦੇ ਵਿੱਚ ਕਿਹੜੀ ਬੋਲੀ ਜਾਂਦੀ ਹੈ ਤਾਂ ਉਹ ਹੈਗੀ ਜੀ ਚਾਈਨੀਜ਼। ਉਸ ਤੋਂ ਇਲਾਵਾ ਆਪਾਂ ਕੰਸਰਨਸ ਦੀ ਗੱਲ ਕਰਦੇ ਹਾਂ। ਦੇਖੋ ਮੈਂ ਪਿੱਛੇ ਲਿਵਿੰਗ ਲੈਂਗੁਏਜ ਬਾਰੇ ਦੱਸਿਆ ਸੀਗਾ ਵੀ ਜਿਹੜੀਆਂ ਭਾਸ਼ਾਵਾਂ ਅੱਜ ਦੇ ਸਮੇਂ ਬੋਲੀਆਂ ਜਾਂਦੇ ਨੇ ਉਹਨਾਂ ਨੂੰ ਲਿਵਿੰਗ ਲੈਂਗੁਏਜ ਕਹਿੰਦੇ ਨੇ। ਉਹਦਾ ਕੋਈ ਖਤਰਾ ਕੀ ਮੰਡਰਾਇਆ ਹੋਇਆ, ਇੱਕ ਫੋਰਮ ਹੈਗਾ, ਉਹਦਾ ਨਾਮ ਹੈ ਯੂਨਾਈਟਿਡ ਨੇਸ਼ਨ ਪਰਮਾਨੈਂਟ ਫੋਰਮ ਔਨ ਇੰਡੀਜੀਨੀਅਸ ਇਸ਼ੂ। ਇਹਨੇ ਪੁਆਇੰਟ ਕਰਿਆ ਵੀ 40% ਦੁਨੀਆ ਦੇ 6700 ਜਿਹੜੀ ਭਾਸ਼ਾਵਾਂ ਨੇ ਉਹ ਖਤਰੇ 'ਚ ਨੇ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਡਿਸਪੀਅਰ ਨਾ ਹੋ ਜਾਣ। ਤੇ ਉਸ ਤੋਂ ਇਲਾਵਾ ਕਈ ਜਿਹੜੀ ਇਹੋ ਜਿਹੀਆਂ ਭਾਸ਼ਾਵਾਂ ਨੇ ਉਹ ਤਾਂ ਐਂਡੇਂਜਰ ਦੇ ਵਿੱਚ ਨੇ, ਠੀਕ ਆ। ਦੇਖੋ ਆਪਾਂ ਐਨੀਮਲ ਸਪੀਸ਼ੀਜ਼ ਬਾਰੇ ਪੜ੍ਹਦੇ ਆ ਵੀ ਪਲਾਂਟ ਸਪੀਸ਼ੀਜ਼ ਬਾਰੇ ਪੜ੍ਹਦੇ ਆ ਵੀ ਉਹ ਐਂਡੇਂਜਰਡ ਨੇ, ਵੱਲਣੇ ਬੱਲੇ, ਬਟ ਭਾਸ਼ਾਵਾਂ ਹੁੰਦੀਆਂ ਨੇ, ਜਿਹੜੀ ਲੈਂਗੁਏजेस ਹੁੰਦੇ ਨੇ ਇਹ ਵੀ ਖਤਰਾ ਫੇਸ ਕਰਦੇ ਨੇ। ਕਿਉਂ? ਦੇਖੋ ਤੁਹਾਨੂੰ ਐਗਜ਼ਾਮਪਲ ਦੇਣਾ, ਆਪਣੀ ਉੜੀਸਾ ਦੀ ਇੱਕ ਲੈਂਗੁਏਜ ਹੈ, ਉਹਦਾ ਨਾਮ ਤਾਂ ਮੈਨੂੰ ਹੁਣ ਯਾਦ ਆ ਨਹੀਂ ਰਿਹਾ, ਤੁਹਾਨੂੰ ਮੈਂ ਇੱਕ ਫੈਕਟ ਦੱਸਦਾ, ਜਿਹੜੀ ਉਹ ਭਾਸ਼ਾ ਹੈ ਉਹਦੇ ਪੂਰੇ ਇੰਡੀਆ ਦੇ ਵਿੱਚ ਸਿਰਫ 15 ਲੋਕ ਉਸ ਭਾਸ਼ਾ ਨੂੰ ਬੋਲਣ ਵਾਲੇ ਨੇਗੇ। ਦੇਖੋ ਤੁਸੀਂ ਸਿਰਫ ਇੱਕ ਭਾਸ਼ਾ ਨੂੰ ਆਪਣੇ ਉੜੀਸਾ ਦੇ ਵਿੱਚੋਂ ਭਾਸ਼ਾ ਪਾਈ ਜਾਂਦੀ ਹੈ, ਠੀਕ ਹੈ, ਕੋਈ ਪਰਟੀਕੂਲਰ ਕਮਿਊਨਿਟੀ ਉਸ ਭਾਸ਼ਾ ਨੂੰ ਬੋਲਦੀ ਹੈ, ਸਿਰਫ 15 ਲੋਕ ਪੂਰੇ ਇੰਡੀਆ ਦੇ ਵਿੱਚ ਉਸ ਭਾਸ਼ਾ ਨੂੰ ਬੋਲਦੇ ਨੇ। ਤੇ ਇਹਨਾਂ ਚੀਜ਼ਾਂ ਦੇ ਲਈ ਆਪਾਂ ਨੂੰ ਕੰਜ਼ਰਵ ਕਰਨਾ ਬਹੁਤ ਜ਼ਰੂਰੀ ਹੈ ਤਾਂ ਕਿ ਇਹ ਚੀਜ਼ਾਂ ਬਿਕੋਜ਼ ਇਹ ਆਪਣੇ ਕਲਚਰ ਨਾਲ ਜੁੜੀਆਂ ਨੇ। ਉਸ ਤੋਂ ਇਲਾਵਾ ਸੰਸਕ੍ਰਿਤ ਇੰਨੀ ਇੰਪੋਰਟੈਂਟ ਭਾਸ਼ਾ ਹੈ, ਅੱਜ ਦੇ ਸਮੇਂ ਸੰਸਕ੍ਰਿਤ ਭਾਸ਼ਾ ਅਲੋਪ ਹੁੰਦੀ ਜਾ ਰਹੀ ਹੈ।
ਅੱਜ ਦੇ ਸਮੇਂ ਪੂਰੇ ਇੰਡੀਆ ਦੇ ਵਿੱਚ ਸਿਰਫ 3200 ਦੇ ਆਸ-ਪਾਸ ਜਿਹੜੇ ਲੋਕ ਨੇ ਉਹਨਾਂ ਨੂੰ ਹੀ ਸੰਸਕ੍ਰਿਤ ਆਉਂਦੀ ਹੈ। ਸੋ ਜਿਹੜਾ ਇਹ ਆਪਣਾ ਰਿਚ ਕਲਚਰ ਹੈ ਇਹਨਾਂ ਨੂੰ ਆਪਾਂ ਬਚਾ ਨਹੀਂ ਪਾ ਰਹੇ। ਇਹਨਾਂ ਦੇ ਜਿਹੜੇ ਸਪੀਕਰ ਨੇ ਜਿਹੜੇ ਇਸ ਭਾਸ਼ਾ ਨੂੰ ਬੋਲਦੇ ਨੇ ਇਹ ਹੌਲੀ-ਹੌਲੀ ਅਲੋਪ ਹੁੰਦੇ ਜਾ ਰਹੇ ਨੇ, ਠੀਕ ਹੈ। ਸੋ ਇਹ ਭਾਸ਼ਾਵਾਂ ਖਤਰੇ ਦੇ ਵਿੱਚ ਨੇ। ਉਸ ਤੋਂ ਇਲਾਵਾ ਯੂਨੈਸਕੋ ਦੁਆਰਾ ਇੱਕ ਐਟਲਸ ਵੀ ਜਾਰੀ ਕਰੀ ਗਿਆ ਵਰਲਡ ਲੈਂਗੁਏजेस ਇਨ ਡੇਂਜਰ, ਜਿਹਦੇ ਵਿੱਚ ਇਹ ਦੱਸਿਆ ਹੈਗਾ ਕਿਹੜੇ-ਕਿਹੜੇ ਭਾਸ਼ਾਵਾਂ ਖਤਰੇ 'ਚ ਨੇ। ਤਾਂ ਇਹਦੇ ਹਿਸਾਬ ਨਾਲ 228 ਭਾਸ਼ਾਵਾਂ ਦੁਨੀਆ ਦੇ ਵਿੱਚੋਂ ਐਕਸਟੈਂਟ ਹੋ ਚੁੱਕੀਆਂ ਨੇ 1950 ਤੋਂ ਬਾਅਦ। ਸੋ ਬਹੁਤ ਇੰਪੋਰਟੈਂਟ ਹੈ ਭਾਸ਼ਾ ਨੂੰ ਕੰਜ਼ਰਵ ਕਰਨਾ। ਲਾਸਟ ਨਿਊਜ਼ ਆ ਗਿਆ ਦੀ यूनाइटेड नेशंस कन्वेंशन ऑन इंटरनेशनल सैटलमेंट एग्रीमेंट। बहुत ही इंपॉर्टेंट न्यूज़ है अज दी, बहुत ही इंपॉर्टेंट ये कन्वेंशन हैगी। ये एग्जाम दे विच पक्का पूछी जाऊगी, क्यों? क्योंकि ये इस साल कन्वेंशन साइन हुई है अगस्त के महीने। ते न्यूज़ की है हुण इंडिया ने इस कन्वेंशन नूं साइन करता, तां करके ये बहुत ही इंपॉर्टेंट कन्वेंशन हैगी। यूनाइटेड नेशंस कन्वेंशन ऑन इंटरनेशनल सैटलमेंट एग्रीमेंट, इहनूं सिंगापुर कन्वेंशन के नाम नाल भी जानते हैं। सिंगापुर कन्वेंशन क्यों कहते हैं? क्योंकि इस साल के अगस्त महीने दे विच जिथों इंडिया ने इहनूं साइन किया है वो प्लेस है सिंगापुर, यानी कि सिंगापुर दे विच यह कन्वेंशन साइन करी गई है, तां करके इहनूं सिंगापुर कन्वेंशन के नाम नाल जानते हैं। सिंगापुर कन्वेंशन ऑन मीडिएशन, ये दोवें नाम इक्को ही है, इक्को ही कन्वेंशन है। सो कन्फ्यूजन ना होयो। यूनाइटेड नेशन कन्वेंशन ऑन इंटरनेशनल सैटलमेंट एग्रीमेंट ते सिंगापुर कन्वेंशन ऑन मीडिएशन ये सेम गल्लां ने, इक्को ही गल है, इहदे विच कोई अलग अलग चीज़ नहीं हैगी। हुण ये हैगी की है, देखो ये कन्वेंशन हैगी है भी देखो पूरी दुनिया दे विच जिन्ने भी बिजनेस रिलेटेड इन्वेस्टमेंट रिलेटेड डिस्प्यूट नेगे उन्हां नूं रिजोल्व कराउण दे लई ये कन्वेंशन बनाई गई है। 20 दिसंबर 2018 नूं कई दुनिया के कई देशों ने ये जो यूनाइटेड नेशन जनरल असैंबली दे विच ये रेजोल्यूशन पास किया सीगा भी इहो जिहा कोई मतलब कन्वेंशन बनाई जाए जिहदे नाल इंटरनेशनल लैवल ते जिन्ने भी बिजनेस डिस्प्यूट नेगे उन्हां नूं रिजोल्व करवाया जा सके, ठीक है। सो ये कन्वेंशन बनाई गई सी। देखो ये कन्वेंशन तो पहला भी एक कन्वेंशन चलती सी, उहदा नाम हैगा न्यूयॉर्क कन्वेंशन। ते जो पहला तो हुण देखो न्यूयॉर्क कन्वेंशन पहला तो हैगी है, तो ये कन्वेंशन नूं साइन करन दी की लोड़ सी? देखो जिहड़ी ये न्यूयॉर्क कन्वेंशन है ये काफ़ी पुरानी हैगी, 1950-52 के अराउंड ये साइन करी गई सी। ते जे आपां अज दा अपना बिजनेस दा एनवायरनमेंट देखिए कई कंडीशनां ये कन्वेंशन पूरीआं नहीं करती, क्योंकि अज दा सिनेरियो टोटली डिफरेंट है 1950 के दशक तो। सो कोई नवी कन्वेंशन नूं साइन करन दी लोड़ सी, सो तां करके आपां ने सिंगापुर कन्वेंशन साइन करी है। देखो हुण लोड़ की है, तुहानूं मैं एग्जांपल समझाउणा। अपने ये पढ़ लिया भी इंटरनेशनल लैवल ते जिन्ने भी बिजनेस डिस्प्यूट ने उन्होंने रिजोल्व करवाउण दे लई ये कन्वेंशन बनाई गई है। ते इहदी इहो जी की लोड़ है, तुहानूं मैं एग्जांपल दसदा। आपां पंजाब दी एग्जांपल लैणे, ठीक है। फर्ज करो हुण पंजाब दे विच आपां नूं ये पता लग गया, पंजाब सरकार नूं ये पता लग गया भी पंजाब दे विच सोने दीयां खानां ने। ये अज्यूम करना अपने, मनण च की जांदा अपना, ठीक है। अज्यूम करो भी पंजाब दे विच सोने दीयां खानां ने, बट पंजाब दे कोले प्रॉपर इक्विपमेंट नहीं हैगा भी असी वो सोने नूं एक्सट्रैक्ट कर सकीए। सो पंजाब दी सरकार ने की करिया, इंटरनेशनल लैवल ते किसी होर कंट्री दी फॉर एग्जांपल कैनेडा या यूएस दी कंपनी नूं वो ठेका दे देणगे। पंजाब सरकार ये कहूगी उन्हां नूं भी तुसीं साडे आके सोना एक्सट्रैक्ट करो ते बाद दे विच आपां जिन्ना भी प्रॉफिट होगा वो सोने नूं वेच के आपां वंड लांगे। चलो आपां कनेडा की गल करते हैं, कनेडा च कोई कंपनी आ गई, ठीक है। कैनेडा की जिहड़ी कंपनी है उन्हें आपका सारा पैसा लाता अपने पंजाब दे विच सोने नूं एक्सट्रैक्ट करन दे लई। हुण सोने नूं पहलां तां ओह लभणगे, काफ़ी मशीनरी लैके आउणगे कैनेडा तो, उस तों इलावा सोने नूं एक्सट्रैक्ट करनगे, अपनी दिहाड़ियां देणगे, जिहड़े उत्थे लेबर वर्क करूगी, खासा खर्चा करूगी, वो कंपनी अपनी इन्वेस्टमेंट टोटली उहदे विच ला दूगी। चलो फर्ज करो सोना मिल गया पंजाब दे विचों, सोना मिल गया, तो हुण पंजाब सरकार की थोड़ी जी नीयत बदल गई। इहने की करिया, सोना मिल गया, ये कहणगे भी तुसीं हुण भाजो, तुहाडी लोड़ नहीं हैगी। सो इन्हां ने की करिया, वो कंपनी कैनेडा दी सी वो भजाती। हुण वो तां इन्हां ने भजाती, बट इन्हां ने ये तां देखिया नहीं भी वो कंपनी दा किन्ना पैसा इस चीज़ दे विच लग्गिया है। सो वो हुण जिहड़े हुण इत्थों तक डिस्प्यूट खड़ा हो गया। हुण पंजाब सरकार ने पैसा तो उन्हां तों लवाता, बाद दे विच उस कंपनी नूं भजाता। सो इस तरह के जिन्ने भी इन्वेस्टमेंट डिस्प्यूट हो गए इन्हां नूं रिजोल्व कराउण दे लई एक प्रॉपर मैकेनिज्म बनाया जाए, तां करके ये जिहड़े सारे डिस्प्यूट ने ये रिजोल्व हो सकण, तां करके ये कन्वेंशन साइन करी गया। बेनिफिट की होगा इस कन्वेंशन का? एक तो जिहड़े इन्वेस्टर हो गए, ठीक है, जिहड़े अज दे समय कई दूसरी कंट्रीज दे विच अपने इंडिया के बिजनेसमैन ला लो, वो दूसरी कंट्रीज दे विच पैसा लगा लैंदे ने, इन्वेस्ट कर लैंदे ने। फॉर एग्जांपल वो किसी डैम बन रहा किसी कंट्री दे विच, उत्थे कैपिटल इनफ्यूज कर दिंदे ने, होर कई तरह का पैसा, ठीक है, किसी कंट्री दे विचों प्लांट ला लैंदे ने, किसी भी तरह का इंडस्ट्री लगा लैंदे ने, सैटअप कर लैंदे ने। तां इदां करके वो कैपिटल इनफ्यूज कर लैंदे ने, ते इहदे करके उन्हां दा कई बार डिस्प्यूट खड़ा हो जांदा दूसरी कंट्री दे नाल, क्योंकि उस कंट्री दे विच कोई प्रॉपर डिस्प्यूट नूं रिजोल्व कराउण दे लई कोई प्रॉपर मतलब मैकेनिज्म नहीं हुंदा। तां करके यह बेनीफिट इस कन्वेंशन नूं साइन करन दा यह है भी जिहड़े हुण सारे डिस्प्यूट होणगे
ਉਹ ਇਸ ਕਨਵੈਨਸ਼ਨ ਦੇ ਆਧਾਰ ਤੇ ਕੋਈ ਰੈਜ਼ੋਲੂਸ਼ਨ ਕੱਢਿਆ ਜਾਊਗਾ ਤਾਂ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਡਿਸਪਿਊਟ ਨੇ ਇਹਨਾਂ ਨੂੰ ਰਿਜ਼ੋਲਵ ਕਰਾਇਆ ਜਾ ਸਕੇ। ਕੀ ਆਪਣੇ ਇੰਡੀਆ ਦੀ ਆਪਾਂ ਹੁਣ ਗੱਲ ਕਰਦੇ ਹਾਂ ਕਿ ਆਪਣੇ ਇੰਡੀਆ ਦੇ ਜਿਹੜੇ ਆਪਣੇ ਇੰਡੀਆ ਦੇ ਡਿਸਪਿਊਟ ਨੇ ਉਹਨਾਂ ਨੂੰ ਰਿਜ਼ੋਲਵ ਕਰਾਉਣ ਦੇ ਲਈ ਕੋਈ ਇਹੋ ਜਿਹਾ ਮੈਕੈਨਿਜ਼ਮ ਹੈਗਾ? ਬਿਲਕੁਲ ਹੈਗਾ। ਇਸੇ ਸਾਲ ਪਹਿਲੀ ਗੱਲ ਤਾਂ ਇੰਡੀਆ ਨੇ ਇੱਕ ਨਿਊ ਦਿੱਲੀ ਇੰਟਰਨੈਸ਼ਨਲ ਆਰਬਿਟ੍ਰੇਸ਼ਨ ਸੈਂਟਰ ਐਸਟੈਬਲਿਸ਼ ਕਰਿਆ ਨਿਊ ਦਿੱਲੀ ਦੇ ਵਿਖੇ। ਇਹ ਜਿੰਨੇ ਵੀ ਡਿਸਪਿਊਟ ਨੇਗੇ ਆਪਣੇ ਇੰਡੀਆ ਦੇ ਵਿੱਚ ਉਹਨਾਂ ਨੂੰ ਇਹ ਰਿਜ਼ੋਲਵ ਕਰੂਗਾ, ਇੰਟਰਨੈਸ਼ਨਲ ਲੈਵਲ ਦੇ ਵੀ ਮਤਲਬ ਡਿਸਪਿਊਟ ਇਹ ਰਿਜ਼ੋਲਵ ਕਰੂਗਾ। ਉਸ ਤੋਂ ਇਲਾਵਾ ਜਿਹੜੇ ਕਮਰਸ਼ੀਅਲ ਕੋਰਟ ਐਕਟ ਹੈਗਾ 2015 ਇਹਨੂੰ ਵੀ ਅਮੈਂਡ ਕਰਿਆ ਗਿਆ ਤੇ ਇਹਦੇ ਵਿੱਚ ਜਿੰਨੇ ਵੀ ਇਨਵੈਸਟਮੈਂਟ ਰਿਲੇਟਡ ਡਿਸਪਿਊਟ ਨੇ ਆਪਣੇ ਇੰਡੀਆ ਦੇ ਉਹ ਇਨਸਰਟ ਕੀਤਾ ਗਿਆ। ਉਹ ਮੈਟਰਸ ਦੇ ਨਾਲ ਵੀ ਹੁਣ ਇਹ ਕਮਰਸ਼ੀਅਲ ਕੋਰਟਸ ਡੀਲ ਕਰ ਰਹੀਆਂ। ਸੋ ਇਹ ਸੀਗਾ ਇਸ ਕਨਵੈਨਸ਼ਨ ਬਾਰੇ, ਬਹੁਤ ਇੰਪੋਰਟੈਂਟ ਕਨਵੈਨਸ਼ਨ ਹੈਗੀ ਤੇ ਜਿਹੜਾ ਕੁਐਸਚਨ ਪੁੱਛਿਆ ਉਹਦਾ ਆਨਸਰ ਕਰਿਓ। ਮਿਲਦੇ ਆਪਾਂ ਕੱਲ ਦੇ ਨਿਊਜ਼ ਦੇ ਨਾਲ। ਧੰਨਵਾਦ।